ਪਿੱਛੇ ਦੇ ਮੋਢੇ ਤੇ ਨੀਲਾ ਰੰਗ ਹੋਣਾ ਮਾੜਾ ਜਿਹਾ। ਹਾਂ ਇਹ ਕਰੋ ਚੈੱਕ। 6 ਕਬੂਤਰੀਆਂ ਆਈਆਂ ਨੇ। ਆਹ ਦੇਖੋ ਡੱਕਿਆਂ ਵਾਲੀ ਜਿਹੜੀ ਦੁੱਧ ਚਿੱਟੀਆਂ ਅੱਖਾਂ ਵਾਲੀ ਆ, ਬਿਲਕੁਲ ਸਹੀ ਹੋ ਗਈ। ਪਹਿਲਾਂ ਇਹ ਸੋਕੇ 'ਚ ਸੀ ਬਾਈ, ਮਰਨੋਂ ਬਚੀ ਏ। ਠੀਕ ਹੈ ਜੀ, ਇਹ ਕਰੋ ਚੈੱਕ। ਆਹ ਕਬੂਤਰੀ ਇੱਕ ਚਿੱਟੀ ਤੇ ਕਾਲੀ ਅੱਖ ਦੀ ਆ। ਇਹਦੀ ਅੱਖ ਇੱਕ ਚਿੱਟੀ ਆ ਤੇ ਦੂਜੀ ਜਿਹੜੀ ਉਹ ਕਾਲੀ ਆ। ਆਹ ਦੇਖੋ ਬਾਈ, ਟੀਰ ਪੈਂਦਾ ਇੱਕ ਅੱਖ 'ਚ ਇਹਦੇ, ਦੂਜੀ ਅੱਖ ਇਹਦੀ ਚਿੱਟੀ ਆ। ਆ ਲਓ ਜੀ, ਇਹ ਵੀ ਕਬੂਤਰੀਆਂ ਹੀ ਆ 6 ਜੀ।